ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਵੈਲਕਮ ਹੈ ਜੀ ਆਪਣੇ ਚੈਨਲ ਗਿੱਲ ਪੰਜਾਬੀ ਫੂਡ ਫੈਕਟਰੀ 'ਤੇ। ਹੁਣ ਜਿਹੜਾ ਟਾਈਮ ਹੈ ਜੀ ਮੈਨੂੰ ਲੱਗਦਾ 12 ਤੋਂ ਉੱਪਰ ਹੋ ਗਿਆ, ਯਾਨੀ ਕਿ ਦੁਪਹਿਰ ਦੇ 12:15 ਹੋ ਗਏ। ਵੈਸੇ ਅਸੀਂ ਲੇਟ ਹੀ ਹੋ ਗਏ ਘਰੋਂ ਨਿਕਲਦੇ। ਆਪਾਂ ਜਾ ਰਹੇ ਹਾਂ ਜੀ ਦੀਵਾਲੀ ਦੀ ਬਹੁਤ ਜ਼ਿਆਦਾ ਸ਼ਾਪਿੰਗ ਕਰਨ ਬਾਜ਼ਾਰ ਦੇ ਵਿੱਚ। ਅਤੇ ਮਤਲਬ ਬਹੁਤ ਦਿਨਾਂ ਤੋਂ ਪਲੈਨਿੰਗ ਸੀਗੀ ਵੀ ਕੁਛ ਨਾ ਕੁਛ ਖਰੀਦੀਏ, ਦੀਵਾਲੀ 'ਤੇ ਸਮਾਨ ਖਰੀਦਣਾ ਸੀ। ਬਹੁਤ ਲੰਬੀ ਲਿਸਟ ਹੈ ਨਿੱਕੇ ਮੋਟੇ ਸਮਾਨ ਦੀ। ਅਤੇ ਉੱਥੇ ਇੱਧਰ ਹਰ ਉਹਦੇ ਪਾਪਾ ਮੇਰੇ ਬੰਨੀ ਹੱਸੀ ਜਾਂਦੇ ਜਦੋਂ ਮੈਂ ਕਹੀ ਜਾਂਦੀ ਹਾਂ ਵੀ ਲਿਸਟ ਬਹੁਤ ਵੱਡੀ ਆ। ਇਹਨਾਂ ਨੂੰ ਥੋੜ੍ਹਾ ਜਿਹਾ ਅੰਦਰੋਂ ਆਇਆ ਲੱਗਿਆ ਕੁਛ ਬੋਲੋ। ਹਰਫ ਵੀ ਇੱਧਰ ਰੈਡੀ ਹੋ ਗਿਆ ਜੀ। ਅਤੇ ਹਰਫ ਨੇ ਪਾ ਲਿਆ ਨਵਾਂ ਸੂਟ। ਵੈਸੇ ਇਹ ਇੰਨਾ ਮੋਟਾ ਨਹੀਂ, ਹਰਫ ਨੇ ਆਹ ਸੂਟ ਪਾ ਲਿਆ ਜੀ। ਵੈਸੇ ਇਹ ਇੰਨਾ ਮੋਟਾ ਸੂਟ ਨਹੀਂ ਗਾ, ਠੀਕ ਹੈ, ਨੋਰਮਲ ਹੈ ਵੀ, ਮਤਲਬ ਵਾਲਾ ਮੋਟਾ ਨਾ ਪਤਲਾ। ਜੇਬਾਂ ਵੀ ਲੱਗੀਆਂ, ਹਾਂ, ਸ਼ਰਟ 'ਤੇ ਨਹੀਂ ਲੱਗੀਆਂ। ਚਲੋ ਜੀ ਆਪਾਂ ਜਾਂਦੇ ਹਾਂ, ਬਹੁਤ ਜ਼ਿਆਦਾ ਸ਼ਾਪਿੰਗ ਕਰਨੀ ਆ, ਸੋਹਣੀਆਂ ਸੋਹਣੀਆਂ ਚੀਜ਼ਾਂ ਤੁਹਾਨੂੰ ਦਿਖਾਵਾਂਗੇ। ਸਾਰਾ ਕੁਛ ਬਾਜ਼ਾਰ ਦੇ ਵਿੱਚ ਰੌਣਕ ਮੇਲਾ ਜੋ ਵੀ ਦੀਵਾਲੀ ਦਾ ਕਰਕੇ ਲੱਗਿਆ ਹੋਇਆ। ਅਤੇ ਮੈਂ ਹੋ ਗਈ ਹਾਂ ਜੀ ਰੈਡੀ, ਕਿਉਂਕਿ ਅੱਜ ਮੈਂ ਥੋੜ੍ਹਾ ਜਿਹਾ ਸ਼ਾਪਿੰਗ ਕਰਨੀ ਸੀ, ਇਸ ਕਰਕੇ ਥੋੜ੍ਹਾ ਟਾਈਮ ਲਾ ਕੇ ਰੈਡੀ ਹੋਈ ਹਾਂ। ਅਤੇ ਚਲੋ ਜੀ ਫਿਰ ਆਪਾਂ ਚੱਲਦੇ ਹਾਂ ਅਤੇ ਤੁਹਾਨੂੰ ਰਾਸਤੇ ਵਿੱਚ ਸਾਰਾ ਮਾਹੌਲ ਦਿਖਾਉਣੇ, ਤੁਹਾਨੂੰ ਘੁਮਾਉਣੇ ਅਤੇ ਦੀਵਾਲੀ ਇੰਜੋਏ ਕਰਦੇ ਹਾਂ। ਮੇਰੇ ਵੱਲੋਂ ਤੁਹਾਡੇ ਅਤੇ ਤੁਹਾਡੇ ਪਰਿਵਾਰ ਨੂੰ ਫਿਰ ਤੋਂ ਹੈਪੀ ਦੀਵਾਲੀ ਜੀ। ਅਤੇ ਦੇਖੋ ਜੀ ਹੁਣ ਆਪਾਂ ਸ਼ਹਿਰ ਨੂੰ ਹੈ ਜਿਹੜਾ ਤੁਰ ਪਏ ਹਾਂ। ਅਤੇ ਵੈਸੇ ਮੇਰਾ ਇਰਾਦਾ ਤਾਂ ਸੀਗਾ ਵੀ ਸਦਿਆਂ ਚੱਲੀਏ, ਕਿਉਂਕਿ ਬਾਜ਼ਾਰ ਦੇ ਵਿੱਚ ਨਾ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਜਦੋਂ ਆਪਾਂ ਸ਼ਾਪਿੰਗ ਕਰਨੀ ਹੁੰਦੀ ਹੈ। ਅਤੇ ਇੱਕ ਜਦੋਂ ਆਪਾਂ ਚੀਜ਼ ਪਸੰਦ ਕਰਨੀ ਹੁੰਦੀ ਹੈ ਨਾ ਦੁਕਾਨ 'ਤੇ, ਅਤੇ ਉਹ ਵੀ ਜਦੋਂ ਆਪਾਂ ਇਕੱਲੇ ਜਾਣੇ ਹੋ ਗਏ, ਮਤਲਬ ਜੈਂਟਸ ਨੂੰ ਇੰਨਾ ਲੇਡੀਜ਼ ਵਾਲੀਆਂ ਘਰ ਦੀਆਂ ਚੀਜ਼ਾਂ ਦਾ ਨਹੀਂ ਪਤਾ ਹੁੰਦਾ। ਕੋਈ ਵੀ ਆਪਾਂ ਚੀਜ਼ ਲੈਣੀ ਹੈ ਘਰ ਵਾਸਤੇ ਤਾਂ ਜੈਂਟਸ ਨੂੰ ਇੰਨਾ ਨਹੀਂ ਪਤਾ ਹੁੰਦਾ। ਉਹ ਇੰਨੀ ਚੁਆਇਸ ਕਰਾਉਣ ਦੇ ਵਿੱਚ ਹੈਲਪ ਨਹੀਂ ਕਰਦੇ ਜਿੰਨੀ ਆਪਣੇ ਨਾਲ ਜੇ ਕੋਈ ਲੇਡੀ ਹੁੰਦੀ ਆ, ਆਪਣੇ ਘਰ ਦਾ ਕੋਈ ਵੀ ਭੈਣ ਭਾਈ ਹੁੰਦਾ ਤਾਂ ਉਹ ਆਪਣੇ ਚੁਆਇਸ ਕਰਵਾ ਦਿੰਦੇ ਆ। ਫਿਰ ਆਪਾਂ ਨੂੰ ਸੌਖਾ ਹੋ ਜਾਂਦਾ। ਜੇ ਆਪਾਂ ਇਕੱਲੇ ਜਾਣੇ ਸ਼ਾਪਿੰਗ ਕਰਨ ਜਾਂਦੇ ਨਾ, ਫਿਰ ਆਪਾਂ ਨੂੰ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਅਤੇ ਟਾਈਮ ਵੀ ਜ਼ਿਆਦਾ ਲੱਗ ਜਾਂਦਾ, ਕਿਉਂਕਿ ਸਮਝ ਨਹੀਂ ਆਉਂਦੀ ਵੀ ਕਿਹੜੀ ਚੀਜ਼ ਖਰੀਦੀਏ, ਕਿਹੜਾ ਕਲਰ ਲਈਏ, ਮਤਲਬ ਇਸ ਤਰ੍ਹਾਂ ਕਿਹੜੀ ਚੀਜ਼ ਲਈਏ। ਬਹੁਤ ਜ਼ਿਆਦਾ ਕਨਫਿਊਜ਼ਨ ਹੋ ਜਾਂਦੀ ਹੈ ਇਕੱਲੇ ਬੰਦੇ ਨੂੰ। ਅਤੇ ਹੁਣ ਆਪਾਂ ਜੀ ਇੱਧਰ ਜਾ ਰਹੇ ਹਾਂ। ਸੋ ਪਹਿਲਾਂ ਆਪਾਂ ਬਠਿੰਡੇ ਨਹੀਂ ਜਾਵਾਂਗੇ, ਅਸੀਂ ਜਾਵਾਂਗੇ ਮੰਡੀ ਜਿਹੜੀ ਸਾਨੂੰ ਲੱਗਦੀ ਆ। ਅਤੇ ਇੱਥੋਂ ਅਸੀਂ ਜਾ ਰਹੇ ਹਾਂ ਜੀ ਗੋਨਿਆਣਾ ਮੰਡੀ। ਅਤੇ ਅਸੀਂ ਸ਼ਹਿਰ ਨਹੀਂ ਜਾ ਰਹੇ, ਬਠਿੰਡੇ। ਉਸ ਤੋਂ ਬਾਅਦ ਬਠਿੰਡੇ ਚੱਲਾਂਗੇ। ਪਹਿਲਾਂ ਆਪਾਂ ਗੋਨਿਆਣੇ ਤੋਂ ਸ਼ਾਪਿੰਗ ਕਰਾਂਗੇ, ਕਿਉਂਕਿ ਉੱਥੇ ਇੱਕ ਵਾਰੀ ਮੈਂ ਪਹਿਲਾਂ ਸ਼ਾਪਿੰਗ ਕੀਤੀ ਸੀਗੀ ਜਿਹੜਾ ਵੀ ਮੈਂ ਸਮਾਨ ਖਰੀਦਣਾ ਗਾ, ਅਤੇ ਉਹ ਸਮਾਨ ਮੈਨੂੰ ਸਾਰਾ ਬਹੁਤ ਪਸੰਦ ਆਇਆ। ਅਤੇ ਉਹਨਾਂ ਦੀ ਸ਼ੋਪ 'ਤੇ ਹੀ ਆਪਾਂ ਵੀਰੇ ਕੇ ਜਾ ਰਹੇ ਹਾਂ ਅਤੇ ਉੱਥੋਂ ਹੀ ਸਮਾਨ ਖਰੀਦਾਂਗੇ। ਸੋ ਆਪਾਂ ਜਿਹੜਾ ਬਠਿੰਡਾ ਸਿਟੀ ਕਰੋਸ ਕਰ ਗਏ ਹਾਂ ਜੀ। ਆਹ ਦੇਖੋ ਇੱਥੇ ਆਪਣੀਆਂ ਜਿਹੜੀ ਫੇਮਸ ਜਗ੍ਹਾ ਇਹ ਆ ਜਾਂਦੀਆਂ ਨੇ, ਝੀਲਾਂ ਜਿਹੜੀਆਂ ਬਠਿੰਡੇ ਦੀਆਂ ਨੇ। ਸੋ ਇਹ ਆਪਾਂ ਕਰੋਸ ਕਰ ਗਏ ਹਾਂ ਅਤੇ ਇਹ ਜਿਹੜਾ ਆਪਾਂ ਹੁਣ ਗੋਨਿਆਣੇ ਨੂੰ ਜਾ ਰਹੇ ਹਾਂ। ਅਤੇ ਲਓ ਜੀ ਹੁਣ ਆਪਾਂ ਗੋਨਿਆਣਾ ਮੰਡੀ ਹੈ ਜਿਹੜਾ ਪਹੁੰਚ ਗਏ ਹਾਂ। ਅਤੇ ਚਲੋ ਜੀ ਸ਼ਾਪਿੰਗ ਇੰਜੋਏ ਕਰੋ। ਲਓ ਜੀ ਹੁਣ ਆਪਾਂ ਜਿਹੜੀ ਇਹ ਮੰਡੀ ਹੈ ਨੇੜੇ ਲੱਗਦੀ ਇੱਥੇ ਆ ਗਏ ਹਾਂ, ਕਿਉਂਕਿ ਇੱਥੋਂ ਮੈਂ ਨਾ ਪਹਿਲਾਂ ਕਾਫੀ ਸਮਾਨ ਲੈ ਕੇ ਗਈ ਹਾਂ। ਪਹਿਲਾਂ ਆਪਾਂ ਬਠਿੰਡੇ ਵੀ ਚੱਲਾਂਗੇ ਬਾਅਦ ਦੇ ਵਿੱਚ, ਪਹਿਲਾਂ ਆਪਾਂ ਮੰਡੀ ਤੋਂ ਸ਼ਾਪਿੰਗ ਕਰਨੀ ਹੈ। ਅਤੇ ਇੱਥੇ ਰੁਪਏ ਆਪਾਂ ਨੂੰ ਥੋੜ੍ਹਾ ਜਿਹਾ ਕੰਮ ਸੀਗਾ ਅਤੇ ਉਹ ਖੜ ਗਏ ਹੈਗੇ। ਅਤੇ ਆਪਾਂ ਬਾਜ਼ਾਰ ਦੇ ਵਿੱਚ ਤੁਹਾਨੂੰ ਲੈ ਕੇ ਚੱਲਦੇ ਹਾਂ। ਅਤੇ ਇੱਥੇ ਨਾ ਬਹੁਤ ਵਧੀਆ ਇੱਕ ਦੁਕਾਨ ਹੈਗੀ ਜਿੱਥੋਂ ਨਾ ਸਮਾਨ ਹੈ ਵੀ ਆਪਾਂ ਜੋ ਵੀ ਲੈਣਾ ਘਰ ਵਾਸਤੇ ਵੀ ਬਿਲਕੁਲ ਵੀ ਐਂ ਨਹੀਂ ਹੈਗਾ ਵੀ ਬੜਾ ਮਹਿੰਗਾ ਮਿਲਦਾ, ਬਹੁਤ ਘੱਟ ਪ੍ਰਾਈਸ 'ਤੇ ਮਿਲਦਾ ਅਤੇ ਕੁਆਲਿਟੀ ਵੀ ਬਹੁਤ ਵਧੀਆ। ਇਸ ਕਰਕੇ ਮੈਂ ਘਰੇ ਵਰਤਿਆ ਸਮਾਨ ਇੱਥੋਂ ਸ਼ਾਪਿੰਗ ਕਰਕੇ ਲੈ ਕੇ ਗਈ ਹਾਂ। ਇਸ ਕਰਕੇ ਮੈਂ ਇੱਥੇ ਦੁਬਾਰਾ ਆਈ ਹਾਂ ਉਸ ਦੁਕਾਨ 'ਤੇ। ਅਤੇ ਬਹੁਤ ਵਧੀਆ ਵੀ ਮਤਲਬ ਸਮਾਨ ਮਿਲਦਾ, ਨੇਚਰ ਬਹੁਤ ਵਧੀਆ ਵੀਰ ਜੀ ਦਾ ਸ਼ੋਪ ਵਾਲਿਆਂ ਦਾ। ਅਤੇ ਆਪਾਂ ਚੱਲਦੇ ਹਾਂ ਉੱਥੇ ਅਤੇ ਵੀ ਮਤਲਬ ਸਮਾਨ ਵਧੀਆ ਵਰਤਿਆ ਮੈਂ ਘਰੇ, ਮੈਨੂੰ ਵਧੀਆ ਲੱਗਿਆ। ਸੋ ਇਸ ਕਰਕੇ ਆਪਾਂ ਦੁਬਾਰਾ ਇੱਥੇ ਆਏ ਹਾਂ ਵੀ ਘਰੇ ਸਮਾਨ ਹੈ ਜਿਹੜਾ ਆਪਾਂ ਵਰਤਿਆ, ਤਾਂ ਕਰਕੇ ਆਪਾਂ ਸ਼ੌਪ 'ਤੇ ਆਉਣੇ ਆ। ਜੇ ਆਪਾਂ ਵਰਤਿਆ ਹੀ ਨਾ ਹੋਵੇ ਪਹਿਲਾਂ ਲੈ ਕੇ ਸਮਾਨ, ਫਿਰ ਆਪਾਂ ਨੂੰ ਪਤਾ ਵੀ ਨਹੀਂ ਲੱਗਦਾ ਵੀ ਕੁਆਲਿਟੀ ਕੀ ਮਿਲਦੀ ਆ। ਅਤੇ ਬਾਕੀ ਚਲੋ ਚੱਲਦੇ ਹਾਂ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ, ਵੀਡੀਓ ਦਿਖਾਉਂਦੇ ਹਾਂ ਤੁਹਾਨੂੰ ਵੀ ਕੀ ਕੁਛ ਆਪਾਂ ਅੱਜ ਖਰੀਦਦੇ ਹਾਂ ਦੀਵਾਲੀ ਵਾਸਤੇ, ਕਿਉਂਕਿ ਸਾਲ ਬਾਅਦ ਦੀਵਾਲੀ ਆਉਂਦੀ ਆ ਅਤੇ ਹਰ ਇੱਕ ਨੂੰ ਵੇਟ ਹੁੰਦੀ ਆ ਵੀ ਦੀਵਾਲੀ 'ਤੇ ਆਪਾਂ ਸ਼ਾਪਿੰਗ ਕਰਾਂਗੇ। ਅਤੇ ਦੇਖੋ ਜੀ ਕਿੰਨੀ ਜ਼ਿਆਦਾ ਰੌਣਕ ਲੱਗੀ ਹੋਈ ਹੈ। ਬਠਿੰਡੇ ਸ਼ਹਿਰ ਨਾਲੋਂ ਮੰਡੀ ਦੇ ਵਿੱਚ ਬਹੁਤ ਜ਼ਿਆਦਾ ਰੌਣਕ ਹੈਗੀ। ਸ਼ਹਿਰ ਦੇ ਵਿੱਚ ਬਠਿੰਡੇ ਹਜੇ ਇੰਨੀ ਰੌਣਕ ਨਹੀਂ ਸੀਗੀ ਜਦੋਂ ਅਸੀਂ ਗਏ ਹਾਂ, ਅਤੇ ਬਾਕੀ ਹਜੇ ਜਾ ਕੇ ਪਤਾ ਲੱਗੂ ਵੀ ਕਿੰਨੀ ਕੁ ਰੌਣਕ ਹੈ ਬਠਿੰਡੇ ਸ਼ਹਿਰ 'ਚ ਦੀਵਾਲੀ ਦਾ ਕਰਕੇ। ਪਰ ਮੰਡੀ ਦੇ ਵਿੱਚ ਬਹੁਤ ਰਸ਼ ਸੀਗਾ ਅਤੇ ਬਹੁਤ ਜ਼ਿਆਦਾ ਵੀ ਦੁਕਾਨਾਂ 'ਤੇ ਵੀ ਸਜਾਵਟ ਕੀਤੀ ਹੋਈ ਸੀ। ਅਤੇ ਚਲੋ ਜੀ ਆਪਾਂ ਫਿਰ ਤੁਹਾਨੂੰ ਸਾਰਾ ਬਾਜ਼ਾਰ ਘੁਮਾ ਦਿੰਦੇ ਹਾਂ, ਅਤੇ ਜੋ ਜੋ ਸਮਾਨ ਲੈਂਦੇ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ, ਅਤੇ ਨੈਕਸਟ ਵੀਡੀਓ ਦੇ ਵਿੱਚ ਵੀ ਸਾਰਾ ਕੁਝ ਸ਼ੇਅਰ ਕਰਾਂਗੇ।
ਪੂਰਾ ਸੈੱਟ ਹੋਊਗਾ ਵੀਰੇ? ਪੂਰਾ ਹੀ ਪੂਰਾ। ਇਹਦਾ ਤੁਸੀਂ ਰਜਾਈ ਸੈੱਟ ਲੈਣਾ, ਰਜਾਈ ਦਾ ਵੀ ਮਿਲ ਜੂਗਾ। ਨਹੀਂ ਰਜਾਈ ਤਾਂ ਹੈਗੀਆਂ ਨੇ ਘਰੇ ਕਾਫੀ ਪਈਆਂ ਨੇ। ਨਹੀਂ ਕਵਰ ਹੀ ਕਵਰ। ਕਵਰ ਮੀਨਸ ਰਜਾਈ ਦਾ? ਹਾਂ ਰਜਾਈ ਦਾ ਕਵਰ ਵੀ ਜਾਣਗੇ ਵੀਰੇ? ਹਾਂਜੀ ਹਾਂਜੀ ਮਿਲ ਜਾਣਗੇ। ਕਿੰਨੇ ਕਰਨੀ? ਨਾਲ ਧੋਣੀ ਵੀ ਸੌਖੀ ਹੈ। ਹਾਂਜੀ ਵੀਰੇ ਦਿਖਾ ਦਿਓ। ਇਹ ਚੀਜ਼ ਖਰਾਬ ਤਾਂ ਨਹੀਂ ਦਿੱਤੇ? ਖਰਾਬ ਹੋ ਗਈ ਵਾਪਸੀ ਆਈ। ਨਹੀਂ ਤਾਂ ਹੀ ਤੁਹਾਡੀ ਸ਼ਾਪ ਤੇ ਆਏ ਆ ਵੀਰੇ। ਪਹਿਲਾਂ ਨਾ ਅਸੀਂ 2-3 ਚਾਦਰਾਂ ਲੈ ਗਏ, ਉਹ ਬਿਲਕੁਲ ਖਰਾਬ ਨਹੀਂ ਹੋਈਆਂ। ਚੇਂਜ ਕਰਦਾ ਮਤਲਬ ਸੱਤ ਹੀ ਕਲਰ ਇਹ ਕਾਫੀ ਹੈਗੇ ਜੀ। ਕਾਫੀ ਹੈ ਵੈਸੇ ਕੈਨ ਲੈਂਥ ਲੈ ਕੇ ਹੋਈ ਜਾਂਦੀ ਹੈ ਜੀ ਸਾਰੀ। ਹਾਂਜੀ ਹਾਂ ਇਹਦਾ ਪੂਰਾ ਹੀ ਪੂਰਾ ਕਲਰ ਇਹ ਚ ਕਲਰ ਆ ਪਰਪਲ ਵੀ ਆ। ਕਿੰਨੇ ਕਰਦੀ ਕਿੰਨੇ ਜਾਮਣੀ ਕਲਰ ਦੀ ਆ। ਉਹ ਜ਼ਿਆਦਾ ਸੋਹਣਾ ਲੱਗਿਆ ਰੈੱਡ ਜਿਹਾ ਨਾ, ਦੇਖਿਓ ਰੈੱਡ ਕਲਰ ਜ਼ਿਆਦਾ ਸੋਹਣਾ ਨਾ। ਕਿਹੜਾ ਚੱਕ ਕੇ ਦਿਖਾਓ, ਦਿੰਦਾ ਹਰ ਕੰਨਾ ਚੱਕ ਕੇ ਦਿਖਾਓ ਕਿਹੜਾ। ਕੱਲੇ ਜਣੇ ਨੂੰ ਪਤਾ ਵੀ ਨਹੀਂ ਲੱਗਦਾ। ਇੱਕ ਵੀਡੀਓ ਦੇ ਨਾਲ ਹਾਂ ਹਾਂ ਠੀਕ ਹੈ ਜੀ। ਇੱਕ ਕਾਫੀ ਜਿਹਾ ਦਿਖਾਇਆ, ਦੇਖ ਲਓ ਕਿਹੜਾ ਵਧੀਆ ਲੱਗਦਾ। ਵੀਰੇ ਦੋ ਕਲਰ ਹੀ ਅੱਛੇ ਡਾਰਕ ਉਹ ਕੇਸੀ ਅੱਜ ਬਣੇ ਅੱਜ ਦੀਵਾਲੀ ਕਰਕੇ ਸਮਾਨ ਲੈ ਕੇ ਚੱਲ ਕੇਸੀ ਆ ਗਈ। ਮੰਜਿਆਂ ਦਾ ਲੀੜਾ ਦੇਖਣਾ। ਹਾਂ ਮੰਜਾ ਜਿਹੜਾ ਦੇਖੋ फ्लावर बने गए चलो कोई गल नहीं, तुसी आ ही ਬਹੁਤ ਸੋਹਣੀ ਹੈ ਜੀ। पहले ही मतलब ਇਹਦੇ ਸਰਾਣੇ ਦੇ ਕਵਰ ਵੀ ਨਾਲ ਹੁਣ पूरा सेट है। सोख भी छेती जाता है कपड़ा, मतलब ਵਧੀਆ ਕੰਪਨੀ ਨੇ ਬ੍ਰਾਈਡਲ ਦੀ, ਖਰਾਬ ਨਹੀਂ ਹੁੰਦੀ। ਹੁਣ ਦੱਸਿਆ ਨੇ ਵੀਰੇ ਤੁਹਾਡੇ ਕੋਲ ਲੈ ਕੇ ਨਾ ਚੀਜ਼ ਤਾਂ ਹੀ ਦੁਬਾਰਾ ਆਏ ਆ, ਮਤਲਬ ਇਹ ਖਰਾਬ ਨਹੀਂ ਹੋਈ ਚੀਜ਼। ਸਿੰਗਲ ਯਾਤਰਾ ਵੀ ਨਾਲ ਦੀਆਂ ਮਿਲ ਜਾਣਗੀਆਂ ਜੀ। ਰਜਾਈ ਸੈੱਟ ਵੀ ਸਿੰਗਲ ਰਜਾਈ ਦਾ ਸਾਰਾ ਸੈੱਟ ਹੀ ਉਹ ਤਾਂ ਮੇਰੇ ਕੋਲ ਸੈੱਟ ਪਿਆ ਵੀ ਉਹ ਕੰਮ ਨਹੀਂ ਆਉਂਦੀ ਕਿਸੇ ਸਿੰਗਲ ਦਾ। ਮੰਜਿਆਂ ਦੇ ਅੱਜ ਕੱਲ੍ਹ ਕੋਈ ਪੈਂਦਾ ਹੀ ਨਹੀਂ। ਹਾਂਜੀ ਇਹ ਦੀਵਾਨ ਤੇ ਵਿਛਾਣੀ ਹੋਈ ਲਓ ਆ ਲੈਣਾ ਸਾਡੇ ਕੰਸੇ ਜੁੜਾ ਹੋਰ ਦੱਸੋ। ਹੋਰ ਵੀ ਇੱਕ ਨਾ ਹਾਂ ਕੁਆਲਿਟੀ ਸਾਰੀ ਵਧੀਆ ਹੈ। ਕੁਝ ਅੱਖੀ ਪੈ ਜੇ ਰੰਗ ਫਟ ਜੇ ਬੇਬੇ ਕੋਈ ਇੱਥੇ ਲਾ ਕੇ ਲੈ ਆਇਓ ਦੱਸੋ। ਫਲਾਵਰ ਵਾਲੇ ਆ। ਕੋਈ ਇਸ ਤਰ੍ਹਾਂ ਦੇ ਕਵਰ ਨਹੀਂ ਆਉਂਦੇ ਵੀ ਜਿਵੇਂ ਆਪਾਂ ਐਵੇਂ ਉੱਪਰ ਹੀ ਚੜ ਜਾਣ, ਵਿੱਚ ਫਿਕਸ ਹੋ ਜਾਣ ਕਵਰ? 10 ਪੀਸਾਂ ਲਾਈਏ ਤੁਹਾਡੇ ਕਿੰਨੇ ਮਤਲਬ ਸੈੱਟ ਲਾਈਏ? 5 ਵਾਲਾ ਹੈ। 5 10 ਹੋ ਗਈ। ਹਾਂ ਹਾਂ ਤੇ ਉਹਦੇ ਤੇ ਉੱਪਰ ਵੀ ਮਤਲਬ ਇਸ ਤਰ੍ਹਾਂ ਦੇ ਫੈਬਰਿਕ ਦੇ ਬਣੇ ਹੋਣ ਥੋੜੇ ਜਿਹੇ, ਤੇ ਲਾ ਕੇ ਵਾਸ਼ ਕਰਦੇ ਆਪਾਂ। ਆ ਲੈ ਵਾ ਭਾਰੀਆਂ ਦੇ ਮੰਨੂ ਇਹਨਾਂ ਨੂੰ ਉਹ ਦਿਖਾਈ ਜਿਹੜਾ ਸੋਫੇ ਲਾ ਸੋਫੇ ਆ 5 ਪੀਸਾਂ ਲਾਈ ਦਿਖਾ ਦਿਓ ਵੀਰੇ ਜਿਹੜੇ ਹੈਗੇ ਕਵਰ ਕਿਹਨਾਂ ਸੀਟ ਵਧੀਆ। ਤੁਹਾਡਾ 450 ਰੁਪਏ ਦਾ ਇੱਕ ਤਾਂ 3 ਵਾਲਾ ਨਹੀਂ ਹੁੰਦਾ, 5 ਵਾਲੇ ਆ। ਮਤਲਬ ਇੱਕ 3 ਵਾਲਾ 3 ਸੀਟਰ ਤੇ ਤਿੰਨ single ਅਲੱਗ ਸਿੰਗਲ ਸਿੰਗਲ ਦੋ। ਕਲਰ ਮਿਲ ਜਾਣਗੇ ਚੀਜ਼ ਆ ਸੇ ਪ੍ਰੀਤ ਪਹਿਲੇ ਇੱਕ ਵਾਰੀ ਦਿਖਾ ਦਿਓ ਉੱਪਰ ਕਰਕੇ। ਆ ਲਓ ਸਾਡੇ ਦੰਸ ਜਾ ਲੈਣਾ ਆ ਦੁਨੀਆ 350 ਪੈਣਗੇ ਜਿਹੜਾ ਆ ਪੂਰਾ ਹੀ ਆ ਵੀ ਹਾਂ ਜਿਹੜੇ ਉਹ ਦੂਜੇ ਹੁੰਦੇ ਨਾ ਉੱਪਰੋਂ ਲੈ ਜਾਂਦੇ। ਹਾਂ ਇਹ ਪੂਰਾ ਸਿੱਧਾ ਕਵਰ ਨੀਚੇ ਸੋਫੇ ਤਾਂ ਨਹੀਂ ਮਿਲਦੇ ਆ ਨਾ ਵੀ ਕਿਹੜੇ ਕਲਰ ਦੇ ਆ। ਇਹ ਨਹੀਂ ਦੱਸੋ ਕਲਰ ਹੋਰ ਵੀ ਚਾਹੀਦਾ। ਨਹੀਂ ਨਹੀਂ ਉਹ ਤਾਂ ਕੋਈ ਗੱਲ ਨਹੀਂ, ਮੈਂ ਕਿਹਾ ਵੀ ਕਈ ਵਾਰ ਵੀ ਉਹ ਬਲੈਕ ਕਲਰ ਦੇ ਆ। ਉਹਦਾ ਲੋਕ ਹੀ ਆਣਗੇ ਉਹਦਾ ਲੋਕ ਹੀ ਆਣਗੇ। ਹੋਰ ਕੋਈ ਡਿਜ਼ਾਈਨ ਕਲਰ ਵਧੀਆ ਜਿਹਾ ਵੀ ਦਿਖਾ ਦਿਓ ਫਲਾਵਰ। ਗੰਦੇ ਵਾਲੇ ਹੋ ਗਏ ਆਪਣੇ ਕਵਰਾਂ ਦੇ ਨਾਲ। ਹੋ ਜਾਂਦਾ ਹੀ ਅਸੀਂ ਜੇ ਸਾੜੀ ਦੇ ਨਾਲ ਦੇ ਨੇ ਸਾੜੀ ਦੇ ਨਾਲ ਦੇ ਇਹ ਹੈ ਵੀ ਭਾਰੀ ਜੀ ਬਹੁਤ ਖੋਲ ਕੇ ਦਿਖਾ ਦੇ। ਇਹਦੇ ਨਾਲ ਦੇ ਦੇਣਾ ਇਹਦੇ ਨਾਲ ਦੇ ਦੇਣਾ ਕਿਤੇ ਕਰਨੇ ਕਿਤੇ ਜਾਂਦੀ ਆਪਾਂ ਆ ਵੀ ਵਧੀਆ ਲੱਗੇ ਤੇ ਉਹ ਜੇ ਪਲੇਨ ਨਹੀਂ ਮਿਲਦੇ ਵੀਰੇ? ਤੇ ਕੱਪੜਾ ਪਲੇਨ ਕੱਪੜਾ ਮਿਲੇਗਾ ਜੀ, ਉਹ ਬਣਾ ਦੇਗਾ। ਰੇਟ ਵੀ ਵੱਧਦਾ ਹੀ ਹੈ 450 ਰੁਪਏ ਜੁੜਾ ਹੈ।
ਵਿੱਚ ਨਾ ਵੀਰੇ ਲਾਈਟ ਕਲਰ ਵੀ ਨਾ ਹੋਵੇ। ਇਸ ਨਾਲ ਚ ਕਾਫੀ ਆ ਮੈਲਾ ਹੋ ਜੇ। ਆ ਦੇਖੋ ਵੈਸੇ ਜਿਹੜਾ ਤੁਸੀਂ ਕਹੋਗੇ ਮੈਂ ਬੋਲ ਦੂੰਗਾ ਭਾਈ ਆਹ ਕਲਰ ਵੈਸੇ ਨਵੀਂ ਹੈ ਅੱਛਾ ਹੁਣ ਬੋਲੇ ਹੋਰ ਇੱਕ ਐਚ ਐਸਡੀ ਹੈ ਜੀ ਇੱਕ ਹੋਰ ਕੀ ਕਿਹਾ ਸੀ ਭੈਣੇ? ਕਰੇ ਬਸ ਆਈ ਪਤਾ ਨਾ ਵੀਰੇ ਕਿਹੜਾ ਆਹ ਜੀ ਇਹ ਪਰ ਮੀਟਰ ਦੇ ਹਿਸਾਬ ਨਾਲ ਪ੍ਰਾਈਸ ਹੋਊਗਾ। ਹੈਲੋ ਬਿਸਤਰੇ ਬੰਦੀ ਹੈ ਫਿਰ ਉਹ ਮੈਂ ਸਾਰਾ ਮਤਲਬ ਉਹਦੇ ਵਿੱਚ ਜਿਹੜੀ ਡਿਜ਼ਾਈਨਿੰਗ ਬਣੀ ਹੈ ਵਿੱਚ ਕੱਟ ਲਗਾ ਕੇ ਸਾਰੀ ਉਹ ਭਾਈ ਉਹ ਭਰੇ ਤਾਂ ਪਏ ਆ। ਉਵੇਂ ਹੀ ਸਿਆਉਂਗਾ ਟੇਲਰ ਜੈਂਸ ਦਾ ਕਲਰ ਉਹੀ ਮਿਲੂਗਾ ਭੈਣੇ। ਉਹ ਆਪਦੇ ਹਿਸਾਬ ਨਾਲ ਹੀ ਬਣਾਊਗਾ ਟੇਲਰ ਆਪਦੇ ਹਿਸਾਬ ਨਾਲ ਹੀ ਬਣਾਉਂਦਾ ਹੁੰਦਾ। ਤੁਸੀਂ ਦੇਖੋ ਕੱਪੜਾ ਇਸ ਤਰ੍ਹਾਂ ਜੇ ਫਲਾਵਰ ਵਾਲੇ ਦਾ ਬਣਾ ਲਗੇ ਵੀਰੇ। ਹਾਂ ਹੈਗਾ ਹੀ ਮੈਨੂੰ ਹਿਸਾਬ ਕਿਤਾਬ ਨਹੀਂ ਗਿਆ ਇਹ ਚੀਜ਼ਾਂ ਦਾ। ਬਾਈ ਵੇਚਦਾ, ਬਾਈ ਨੂੰ ਪਤਾ। ਨਹੀਂ ਅੱਜ ਜਮਾ ਨਵੀਂ ਚੀਜ਼ ਆਈ ਵਾਲੀ ਜਾਂ ਆਪਾਂ ਐਂ ਕਰੀਏ ਥੋੜਾ ਜਿਹਾ ਕੰਬੀਨੇਸ਼ਨ ਮਤਲਬ ਕਿਸੇ ਹੋਰ ਕਲਰ ਦਾ ਜਿਵੇਂ ਇਹਦੇ ਵਿੱਚ ਕਰੀਮ ਪੰਚਿੰਗ ਮਿਲ ਜੂ 골ਡਨ ਪੈ ਜੂਗੀ ਸੈਂਟਰ 'ਚ ਡਿਜ਼ਾਈਨ ਪਾਣਾ ਤਾਂ ਹਾਂ ਵੀ ਦੋ ਕਲਰਾਂ ਦਾ ਕੰਬੀਨੇਸ਼ਨ ਬਣ ਜਾਏਗਾ। 10 ਮੀਟਰ ਦਾ 3 ਮੀਟਰ ਦਾ ਡਿਜ਼ਾਈਨ ਪੈ ਜੂਗਾ ਆਜੋ ਇਹਦੇ ਵਿੱਚ ਕਲਰ ਵੀਰੇ ਇਹੀ ਆ ਦੋ ਜਿਹੜੇ ਇਹਦੇ ਵਿੱਚ ਨਹੀਂ ਨਹੀਂ ਇਹਦੇ ਵਿੱਚ ਉਹਦੀ ਪਲੇਨ ਚਾਦਰ ਦਿਖਾਇਆ ਵੀ ਬਈ ਇੱਕ ਡਬਲ ਬੈੱਡ ਦਾ ਗਲਾਸ ਵੀ ਮਿਲ ਜੂਗਾ, ਸਿੰਗਲ ਰਜਾਈ ਦਾ ਗਲਾਸ ਵੀ ਮਿਲ ਜੂਗਾ। ਪਰਦਾ ਇਸ ਨਾਲ ਸੇਮ ਮਿਲ ਜੂਗੀ ਸਾਡੇ ਕੋਲ ਤੁਹਾਨੂੰ ਪਰਦਾ ਦੇਖ ਕੇ ਪਤਾ ਲੱਗ ਜੂ ਦੋ ਕੰਨ ਹਾਂ ਇਹ ਡਿਜ਼ਾਈਨ ਦਾ ਫਰਕ ਹੈ। ਖਾਣ ਹੈਗਾ ਇਹਦੇ ਨਾਲ ਦਾ ਖਾਣੇ ਦਾ ਤਾਂ ਕੱਢਾਂਗੇ ਕਿਹੜਾ ਜੀ? ਇੱਕ ਮਿੰਟ ਮੈਂ ਚੱਕ ਕੇ ਲਾਉਣਾ ਡਿਜ਼ਾਈਨ ਉਹੀ ਹੈ ਜੀ ਇਹ। ਬਿਠਾ ਲੈ ਅੰਦਰ ਅੱਗੇ ਬਿਠਾ ਲੈ ਹਾਂ ਕੋਈ ਨਹੀਂ ਬੱਚਾ ਕੋਈ ਗੱਲ ਨਹੀਂ। ਕੋਈ ਨਹੀਂ ਭੈਣੇ ਬਾਹਰ ਕੇ ਖੜੇ ਬੈਠੋ ਕਿਹੜੀ ਇੱਕ ਮਿੰਟ ਇੱਥੇ ਬੈਠ ਦੇਖਿਆ